बैक जी अस्सलाम वालेकुम वेलकम करना दादा दादे अपने YouTube चैनल लसन फैमिली लोग ते जने नाल दा कसन फैमिली लोग नु ज्वाइन कीता थल दा लाल कर दा सब्सक्राइब दा बटन नजर आ रहा दबा के नाल छोटा घंटी वाला बटन उन्होंने दबा के अल्ट करके असन फैमिली लोग नु ज्वाइन कर लो। बाकी अल्लाह ताला दे फजल ते करम नसीब बिल्कुल ठीक ठाक आ। उम्मीद करना कि मैं तमाम बहन भाई जिथे रहन खुश रहन आबाद रहन हमेशा हंसते ते मुस्कुराते रहन। साडी देर से दुआवां ने कि तुहाडे नाल सानू रखना दुआवां याद ते बिना देर कीते फिर अज वीडियो करने आ शुरू जी। और विलाग मैं कोई नहीं बनाया सीगा क्योंकि पहले मेरे को दो विलाग बन गए सीगे तो उन्होंने जल्दी जल्दी अपलोड किया गया। उस तो बाद फिर मैं अबू जान ले चला गया सीगा उधर रात में थोड़ा जहा लेट घर आना आ गया इस वजह थोड़ा जहाँ सुबह लेट ही विलाग स्टार्ट करना। तो इंशाल्लाह ताला सुबह तो मेरी यही कोशिश हुई करेगी सुबह फर्स्ट टाइम जरा उठ के विलाग स्टार्ट कर रहा करा। असल तो रात में ना मैं कल जो दुकान बंद करनी होंगी सारी दुकान का तुम पता है किन्ना समान होंगे है तो वह अकले बंदे को कुछ ना कुछ तुम पता थक ही जाता है तो सारे जिसम में दर्दा जी आदि ने फिर सुबह मैं जरा लेट उठना आ गया। बाकी अम्मी जान जी ने सुबह सुबह ना सारे जे कपड़े पे से घर कोई छोटे छोटे टोटे उन्होंने जोड़ के कोई सूट सी रही नहीं है। फिराक पाई फिर डिजाइन भी लगेगा कोई नवा जिहा डिजाइन लगेगा चिप्स बना के पकौड़े बना दी आलू हूँ उन्होंने बोलने जाया नहीं जाना है फिर इतों पिंड चु जाके लै आना है गया। तो बाकी सारा कुछ पूरा तो पे ना घी वगैरह पे है चलो ठीक है मिला मिला और तो लै आना ना जो रोड से दुकान है सब्जी वाली फिर अबू जान को आलू लै लवन गए उन्होंने को लै आना है तीन चार किलो फिर अबू जान को उतों लै लवन गए चलना हूँ फिर आलू तो ले आइए ना पहले जाके फिर पकौड़े बना लेने या अगर जो जी चीज़ कई चिप्स बना लवेंगे पकौड़े क्या पकौड़े बना लवेंगे क्योंकि अज इन्होंने इतवार की छुट्टी तो कर ही इतने इंजॉय कर कोई माशाल्लाह इधर कितनी ज़्यादा गंदम की कटाई हुई थी सिर्फ हम गावान वाली पई हैगी तो उधरों ओ सामने दुकान हैगी सब्जी वाली इतों लैने गए आलू चल के लैने तो इन्हों को पता कर लिया है इन्हों को आलू नहीं पैन कह रहे महंगे बहुत ज्यादा ने तो अभी लैके नहीं आना घर वास्ते लैने डेढ़ डेढ़ किलो कहता है घर पकाने नहीं गए मैं चलो ठीक है तो वैसे साढ़े घर ही पै होने नहीं गए लेकिन होने थोड़े घने पुराने नहीं गए आलू कुछ पै होने ने या कल भी आलू पकाए थे कि भी तो कुछ बचे पे होने ने आलू चलना हमें जाके देखना घर जी मैं आ गया बाकी जेडे कुछ पहले आलू पाए थे मैं लगता है छिलके ना रखे ने गए तो इन्होंने अम्मी अच्छे खासे बन जाने तुम क्या है पै ही नहीं इन्होंने बन जाने बस चिप्स रहने देवे ना पकौड़े बना लें पकौड़े इन्होंने काफ़ी बन जाने
ਦੋ ਆਲੂ ਹੋਵਣ ਤੇ ਉਹ ਤੁਹਾਨੂੰ ਪਤਾ ਕਟੀ ਕੇ ਕਿਤਨੇ ਹੋ ਜਾਂਦੇ ਨੇ ਪਕੌੜਿਆਂ 'ਚ, ਉੱਧਰ ਫਿਰ ਉੱਤੋਂ ਇਹਨੇ ਮਿਰਚਾਂ ਪੈਣੀਆਂ ਨੇ, ਪਿਆਜ਼ ਪੈਣੇ, ਪਿਆਜ਼ ਜ਼ਿਆਦਾ ਪਾ ਲਵਾਂਗੇ, ਪਿਆਜ਼ ਕਿੰਨੇ ਪੈਣੇ ਪਤਾ ਪੈਣ, ਚਲੋ ਇਤਨੇ ਹੀ ਬੜੇ ਨੇ, ਇਹ ਵੀ ਇਹਦੇ ਵਿੱਚ ਕੱਟ ਲੈਣਾ, ਇਹਨਾਂ ਨੂੰ ਅੱਛੀ ਤਰ੍ਹਾਂ ਕੱਟਣਾ ਅੱਗੇ। ਅਤੇ ਮਾਸ਼ਾਅੱਲਾ ਮਸਾਲਾ ਵੀ ਮਿਕਸ ਹੋ ਗਿਆ ਹੈਗਾ, ਅਤੇ ਨਾਲ ਹੁਣ ਅੱਬੂ ਜਾਨ ਨੇ ਆਲੂ ਹੋਰ ਭੇਜਤੇ ਨੇਗੇ, ਉਹਨਾਂ ਨੇ ਸਬਜ਼ੀ ਗੱਲੀ ਅਤੇ ਨਾਲ ਆਲੂ ਵੀ ਆ ਗਏ ਨੇਗੇ। ਚਲੋ ਕੋਈ ਬਾਤ ਨਹੀਂ, ਇਹਨੂੰ 2 ਮਿੰਟ ਰੱਖਣੇ ਆ ਨਾ ਅੱਛੀ ਤਰ੍ਹਾਂ, ਵੀ ਵਿੱਚ ਵੇਸਣ ਜਿਹਾ ਰੁੱਚ ਜਾਵੇਗਾ, ਉਸ ਤੋਂ ਬਾਅਦ ਫਿਰ ਇਹਨਾਂ ਦੇ ਪਕੌੜੇ ਬਣਾਉਣੇ। ਹੁਣ ਥੋੜ੍ਹਾ ਪਤਲਾ ਵੀ ਹੈਗਾ ਵੇਸਣ, ਇਹਦੇ ਚੋਲ ਪਾ ਲੈਣੇ, ਹੁਣ 100 ਰੁਪਇਆ ਹੋਇਆ ਹੋਰ ਵੀ, ਅਤੇ ਉਂਝ ਫਿਰ ਕੋਲ ਉਤਨਾ ਟਾਈਮ ਤੱਕ ਨਾ ਅੱਗ ਵੀ ਬਾਲ ਲੈਂਦੇ ਆ ਗਏ। ਮਾਸ਼ਾਅੱਲਾ ਮੌਸਮ ਜਿਹੜਾ ਉਹ ਵੀ ਠੰਡਾ ਠੰਡਾ ਜਿਹਾ ਬਣਿਆ ਖੁਰਦਾ ਹੈਗਾ। ਮਾਸ਼ਾਅੱਲਾ ਜੀ ਘੀ ਜਿਹੜਾ ਹੈਗਾ ਗਰਮ ਹੋ ਗਿਆ, ਅਤੇ ਹੁਣ ਫਿਰ ਮਲਾਈ ਕਰਨੇ ਆ ਪਕੌੜਿਆਂ ਦੀ, ਮਿਹਨਤ ਹੈਗੀ ਬੜੇ ਜ਼ਬਰਦਸਤ ਬਣਨਗੇ, ਘੀ ਗਰਮ ਵੀ ਬਹੁਤ ਜ਼ਿਆਦਾ ਹੋ ਗਿਆ। ਪਹਿਲੇ ਵਾਲੇ ਆਲੂਆਂ ਨਾਲ ਵੇਖ ਲਓ ਪਕੌੜੇ ਬਣ ਗਏ, ਚਿਪਸ ਦੇ ਵੀ ਅੰਦਰ ਕੱਟੇ ਪਏ ਨੇਗੇ, ਚਿਪਸ ਬਾਅਦ ਬਣਾਵਾਂਗੇ, ਪਹਿਲੇ ਪਕੌੜੇ ਜਿਹੜੇ ਨੇ ਬਣਾ ਲਏ। ਦੇਖੋ ਮਾਸ਼ਾਅੱਲਾ ਪਕੌੜੇ ਕਿੰਨੇ ਜ਼ਬਰਦਸਤ ਬਣ ਰਹੇ ਨੇ, ਹਾਲੇ ਤੱਕ ਪੱਕੇ ਕੋਲ ਨਹੀਂ ਆਏ, ਇੱਕ ਹੀ ਥੋੜ੍ਹਾ ਜਿਹਾ ਲਾਲ ਲਾਲ ਹੋਇਆ, ਮਤਲਬ ਕਿ ਉਹਦੀ ਕੱਢ ਲੈਂਦਾ ਜੇ ਆਲੂ ਨਹੀਂ, ਇਸ ਤਰ੍ਹਾਂ ਦੇ ਬਣਾਉਣੇ ਨੇਗੇ। ਵਿੱਚ ਪਿਆਜ਼ ਜ਼ਿਆਦਾ ਨੇਗੇ, ਇਸ ਵਜ੍ਹਾ ਕਲਰ ਵੇਖੋ ਕਿੰਨਾ ਪਿਆਰਾ ਲੱਗ ਰਿਹਾ, ਉਧਰ ਵੇਸਣ ਹੀ ਜ਼ਿਆਦਾ ਹੈਗਾ। ਅਤੇ ਮਾਸ਼ਾਅੱਲਾ ਜੀ ਪਹਿਲਾ ਪੂਰ ਜਿਹਾ ਤਿਆਰ ਹੋ ਗਿਆ ਹੈਗਾ, ਬਾਕੀ ਦੂਸਰਾ ਪੂਰ ਪਾਇਆ ਹੋਇਆ ਹੈਗਾ, ਅਤੇ ਅੱਗ ਥੱਲੇ ਮੱਠੀ ਹੋ ਗਈ ਆ, ਹੁਣ ਠੀਕ ਤਰ੍ਹਾਂ ਲਾਈ ਹੈਗੀ, ਬਲ ਜਾਂਦੀ ਆ, ਕੋਲ ਇਹਨਾਂ ਨੂੰ ਥੋੜ੍ਹੀ ਜਿਹੀ ਅੱਗ ਬਾਲ, ਬਾਕੀ ਜਾ ਕੇ ਅੰਮੀ ਜਾਨ ਨੂੰ ਚਖਾਉਂਦੇ ਹਾਂਗੇ ਕਿਹੋ ਜਿਹੇ ਬਣੇ ਨੇਗੇ। ਮੈਨੂੰ ਤਾਂ ਲੱਗ ਰਿਹਾ ਬੜੇ ਜ਼ਬਰਦਸਤ ਨੇ, ਕਿਉਂਕਿ ਪਹਿਲਾਂ ਮੈਂ ਚੱਖੇ ਨੇ, ਜ਼ਿਆਦਾ ਮਿਰਚਾਂ ਵੀ ਨਹੀਂ ਨੇ, ਜ਼ਿਆਦਾ ਨਮਕ ਵੀ ਨਹੀਂ। ਹੈਲੋ ਚੈੱਕ ਕਰੋ ਖਾ, ਨਾ ਜ਼ਿਆਦਾ ਨਮਕ, ਨਾ ਜ਼ਿਆਦਾ ਨਾ ਮਿਰਚਾਂ ਨਹੀਂ ਹੈ, ਨਾਰਮਲ ਚੀਜ਼ਾਂ ਨਹੀਂ ਹੈ, ਉਹ ਜ਼ਿਆਦਾ ਵੇਸਣ ਵੀ ਜ਼ਿਆਦਾ ਹੈਗਾ, ਬਾਕੀ ਇਹ ਵੀ ਆਟਾ ਵਗੈਰਾ ਜਿਵੇਂ ਵਿੱਚ ਨਹੀਂ ਰਹਿਣਾ। ਹਾਂ ਪਿਆ ਕਲਰ ਵੀ ਓਕੇ ਹੋ ਗਿਆ, ਬਾਕੀ ਜਾ ਕੇ ਬਾਕੀ ਦੇ ਤਲ ਲੈਣ ਆ ਗਿਆ, ਅਤੇ ਚਿਪਸ ਦੇ ਆਲੂ ਇੱਥੇ ਪਏ ਪਏ ਕਿ ਮੇਰਾ ਰੰਗ ਇੰਨਾ ਕਾਲਾ ਜਿਹਾ ਹੋਇਆ ਪਿਆ, ਇਹਨੂੰ 2 ਪੱਥਰ ਰੱਖ ਲੈਣਾ। ਪ੍ਰਿਸ਼ਾ ਆਹ 2 ਕੇ ਲਿਆ, ਉਹਦੇ ਨਾਲ ਦੁਪੱਟਾ ਅੜਾਈ ਖਾਤੀ ਹੈ, ਲੈ ਇਹਨੂੰ 2 ਕੇ ਲਿਆ, 2 ਕੇ ਲਿਆ ਕੇ ਉੱਥੇ ਰੱਖ, ਆਹ ਤਾਂ ਪਹਿਲੇ 2 ਲਈ। ਮਾਸ਼ਾਅੱਲਾ ਜੀ ਦੇਖੋ ਦੂਸਰਾ ਫੋਨ ਕਿੰਨਾ ਜ਼ਬਰਦਸਤ ਬਣਿਆ ਹੈਗਾ, ਉੱਧਰ ਉਹ ਪਹਿਲੇ ਵਾਲੇ ਥੋੜ੍ਹੇ ਜਿਹੇ ਨਾ ਕੱਚੇ ਰਹਿ ਗਏ ਸੀਗੇ, ਅਤੇ ਹੁਣ ਵਾਲੇ ਉਹਨਾਂ ਨੇ ਥੋੜ੍ਹਾ ਜਿਹਾ ਪੀ ਕੇ ਬਣਾਇਆ ਹੈਗਾ, ਅਤੇ ਵਿੱਚੋਂ ਚੰਗੀ ਤਰ੍ਹਾਂ ਪੱਕ ਜਾਵਾ।
ਤੇ ਮਾਸ਼ਾਅੱਲਾ ਜੀ ਪਕੌੜੇ ਸਾਰੇ ਤਲ ਲੈਣੇ ਗੇ ਹੁਣ ਜੀ ਚਿਪਸ ਹੈਗੀ ਇਹ ਤਲ ਲੈਣੇ ਆਗੇ ਕੋਲ ਮੈਂ ਨਾ ਬੇਸਣ ਹੀ ਲਾ ਲਿਆ ਹੈਗਾ ਆਖਰੀ ਪੂਰ ਬਣਨੇ ਆ ਤੱਕ ਬੜੀ ਕੜਾਹੀ ਬਣਨੀ ਹੈਗੀ ਹੈ ਹਾਲੇ ਵੀ ਕਿਉਂਕਿ ਮਸਾਲਾ ਜੋ ਥੋੜ੍ਹਾ ਤੇਜ਼ ਹੈਗਾ ਅੱਜ ਮੈਂ ਆਪਣੇ ਵਾਸਤੇ ਬਣਾਈ ਕੜਾਹੀ ਕੜਾਹੀ ਅਰ ਕਿਸੇ ਨੇ ਖਾਣੀ ਹੋਵੇ ਮੂੰਹ ਕਰਾਰਾ ਕਰਨਾ ਹੋਵੇ ਖਾ ਲੈਣੇ ਮਾਸ਼ਾਅੱਲਾ ਚਿਪਸ ਦਾ ਪਹਿਲਾ ਪੂਰ ਤਾਂ ਤਿਆਰ ਹੋ ਗਿਆ ਹੈਗਾ ਲੇਕਿਨ ਮੇਰੀ ਨਾਲ ਤਬੀਅਤ ਜੀ ਖਰਾਬ ਹੁੰਦੀ ਜਾ ਰਹੀ ਹੈਗੀ ਕਿਉਂਕਿ ਧੁੱਪ ਬਹੁਤ ਜ਼ਿਆਦਾ ਹੈਗੀ ਉੱਦਾਂ ਨੂੰ ਪਤਾ ਹੈਗਾ ਥੱਲੇ ਅੱਗ ਬਾਲ ਰਹੀ ਆ ਧੁੱਪ ਦੇ ਵਿੱਚ ਅੱਗ 'ਤੇ ਬਹਿਣਾ ਬਹੁਤ ਮੁਸ਼ਕਿਲ ਹੁੰਦਾ ਹੈਗਾ ਅਤੇ ਮੈਂ ਇੰਨੇ ਜ਼ਿਆਦਾ ਪਕੌੜੇ ਬਣਾ ਲਏ ਬਾਕੀ ਆਈ ਸ਼ਾਮ ਤੂੰ ਇੰਝ ਕਰ ਵੀ ਆਹ ਜਿਹੜੇ ਪੈ ਨੇ ਆਖਰੀ ਪੂਰ ਤੂੰ ਬਣਾ ਇਹ ਜਾ ਕੇ ਉਹਦੇ ਅੰਮੀ ਔਰ ਹੰਦੇ ਨਾ ਮਾਸ਼ਾਅੱਲਾ ਜੀ ਪਕੌੜੇ ਵੀ ਸਾਰੇ ਲਿਖ ਦੇ ਬਾਕੀ ਮੈਂ ਜਾ ਕੇ ਸ਼ਾਮ ਤੂੰ ਫਿਰ ਬਣਾ ਲੈਣਾ ਚਿਪਸ ਦਾ ਬਾਕੀ ਦਾ ਪੂਰ ਅਤੇ ਮੈਂ ਹੁਣ ਬੈਗ ਖਾ ਲੈਣਾ ਆਖਰੀ ਪੂਰ ਪਿਆ ਦੋ ਪੂਰ ਹੀ ਬਣਨੇ ਸੀਗੇ ਤੁਹਾਨੂੰ ਪਤਾ ਆਲੂ ਕਿੰਨੇ ਕੱਟੇ ਆ ਗਏ ਗਰਮੀ ਬਹੁਤ ਜ਼ਿਆਦਾ ਪਸੀਨਾ ਬਹੁਤ ਜ਼ਿਆਦਾ ਲੱਥਾ ਖੋਤਾ ਸਿਰ ਨੂੰ ਕਿਵੇਂ ਨਾ ਦਾਲ ਵੀ ਹੋ ਰਹੀ ਚੱਕਰ ਜੇ ਆਉਣ ਲੱਗੇ ਨੇ ਠੰਡਾ ਪਾਣੀ ਪੀਂਦਾ ਉਹਨਾਂ ਇੱਥੋਂ ਤੁਸੀਂ ਪੀ ਲਓ ਪਾਣੀ ਲੈ ਲਾ ਜੀ ਅਸੀਂ ਸਾਰਿਆਂ ਜਣਿਆਂ ਨੇ ਪਕੌੜੇ ਵੀ ਖਾ ਲੈਣੇ ਹੈਗੇ ਅਤੇ ਚਿਪਸ ਹੀ ਖਾ ਲਈ ਰੱਜ ਗਿਆ ਕਿ ਹੁਣ ਦੁਪਹਿਰ ਟਾਈਮ ਆਪਾਂ ਨੂੰ ਅੰਮੀ ਜਾਨ ਖਾਣਾ ਪਕਾਉਣ ਦੀ ਨਹੀਂ ਜ਼ਰੂਰਤ ਹੈਗੀ ਬਾਕੀ ਬੱਚੇ ਜਿਹੜੇ ਨੇਗੇ ਸਾਰੇ ਹੁਣ ਆਪਣੀ ਪੜ੍ਹਾਈ 'ਚ ਮਸਰੂਫ ਹੋ ਗਏ ਨੇ ਸਨੈਨ ਨੂੰ ਛੱਡ ਗਏ ਕਿਉਂਕਿ ਇਹਨੇ ਸ਼ਤਾਨੀਆਂ ਕਰਨੀਆਂ ਨੇ ਆ ਨਾ ਟੁੱਟ ਜਾਣਗੀਆਂ ਹੈਂਡ ਫਰੀਆਂ ਨੇ ਹੁਣ ਅੱਛਾ ਟੁੱਟੀਆਂ ਹੋਈਆਂ ਨੇ ਪਹਿਲੇ ਉਹ ਦੂਸਰੀਆਂ ਨੇਗੇ ਮੈਂ ਕਿਹਾ ਮੇਰੀਆਂ ਤੋੜਨ ਲੱਗਿਆ ਹੈਗਾ ਬਾਕੀ ਅੰਮੀ ਜਾਨ ਅੱਜ ਨਾ ਅਚਾਨਕ ਮੌਸਮ ਹੀ ਖਰਾਬ ਹੋ ਗਿਆ ਹੈਗਾ ਇਸ ਸਾਈਡ ਤੋਂ ਨਾ ਬੱਦਲ ਜਿਹੇ ਆ ਰਹੇ ਨੇਗੇ ਅਤੇ ਬੜੇ ਦਿਨ ਹੋ ਗਏ ਮੈਂ ਸੋਚ ਰਿਹਾ ਕਿ ਛੱਤ 'ਤੇ ਨਹੀਂ ਚੜਿਆ ਤੂੰ ਜਾ ਕੇ ਇੱਕ ਛੱਤ ਦੀ ਹਾਲਤ ਵੇਖ ਆਉਂਦਾ ਉੱਧਰ ਆਪਣੇ ਭੈਣਾਂ ਭਾਈਆਂ ਨੂੰ ਖਾਣਾ ਹੈਗਾ ਕਿਹੋ ਜਿਹਾ ਮੌਸਮ ਬਣਿਆ ਹੋਇਆ ਹੈਗਾ ਬਾਕੀ ਚੱਲਣਾ ਆ ਗਿਆ ਬੜਾ ਠੰਡਾ ਠੰਡਾ ਜਿਹਾ ਮੌਸਮ ਬਣਿਆ ਕੋ ਤਾਂ ਇਹ ਲੱਗ ਰਿਹਾ ਜਿਵੇਂ ਬਾਰਿਸ਼ ਆਉਣ ਲੱਗੀ ਹੈਗੀ ਵੇਖੋ ਨਾ ਬੱਦਲ ਜਿਹੇ ਨੇ ਹੈਗੇ ਸਾਰੇ ਬਣੇ ਹੋਏ ਠੰਡੀ ਹਵਾ ਚੱਲੀ ਖੋਤੀ ਆ ਇਹ ਤੁਸੀਂ ਅੰਦਾਜ਼ਾ ਲਾ ਲਓ ਕਿਵੇਂ ਹਵਾ ਹੈ ਬਾਕੀ ਚੱਲਣਾ ਆ ਗਿਆ ਛੱਤ 'ਤੇ ਹੁਣ ਇਹਦੇ 'ਤੇ ਪੈਰ ਰੱਖ ਕੇ ਜਾਣਾ ਗਿਰ ਵੀ ਨਾ ਥੱਲੇ ਜਾਵੇ ਗੁਆਂਢੀਆਂ ਦੇ ਮੱਝਾਂ ਵਗੈਰਾ ਬੰਨੀਆਂ ਹੋਈਆਂ ਨੇ ਛੱਤ 'ਤੇ ਮੈਂ ਆ ਗਿਆ ਗਾ ਮੇਰੇ ਬੈਕ ਸਾਈਡ ਤੁਸੀਂ ਵੇਖ ਸਕਦੇ ਹੋ ਕਿ ਕਿਤਨੀ ਜ਼ਿਆਦਾ ਗੰਦਾ ਮੈਂ ਇੱਥੇ ਗੱਡੀ ਹੋਈ ਸੀਗੀ ਜਿਹੜੀ ਸਾਰੀ ਕਟੀਜੀ ਪਈ ਹੈਗੀ ਬਸ ਹੁਣ ਗਾਵਾਂ ਨੋਟੇ ਪਈ ਹੈਗੀ ਜਿਵੇਂ ਮੌਸਮ ਖਰਾਬ ਹੈ ਖੁਦਾ ਨਖਾਸਤਾ ਬਾਰਿਸ਼ ਆ ਵੀ ਜਾਂਦੀ ਹੈ ਨਾ ਅਤੇ ਇਹ ਜਿਹੜੀ ਗੰਦਮ ਹੈਗੀ ਸਾਰੀ ਇੱਕ ਤਰ੍ਹਾਂ ਦੀ 6-7 ਦਿਨਾਂ ਵਾਸਤੇ ਗਿੱਲੀ ਹੋ ਜਾਣੀ ਆ ਜਿੱਦਾਂ ਤੱਕ ਸੁੱਕੇਗੀ ਨਹੀਂ ਉਤਨੇ ਦਿਨਾਂ ਵਾਸਤੇ ਫਿਰ ਗਾਵਾਂ ਦੇ ਕਾਬਲ ਨਹੀਂ ਰਹਿਣੀ ਹੈਗੀ ਅਗਰ ਬਾਰਿਸ਼ ਨਹੀਂ ਆਉਂਦੀ ਹੈਗੀ ਤਾਂ ਸੁਬਾਹ ਭਾਵੇਂ ਗਾਹ ਲਵਣ ਪਰਸੋਂ ਗਾਹ ਲਵਣ ਵੈਸੇ ਇਹਨਾਂ ਨੇ ਬੜਾ ਕੰਮ ਛਿਕਿਆ ਉਸ ਗੰਦਮ ਦਾ ਤਾਂ ਇਹਦਾ ਮਾਲਿਕ ਇੱਕ ਹੈਗਾ ਲੇਕਿਨ ਇੱਥੋਂ ਵਾਲੀ ਉਹਨੇ ਜਲਦੀ ਜਲਦੀ ਗਾਹ ਕੇ ਇੱਥੇ ਮੈਨੂੰ ਲੱਗਦਾ ਹੈਗਾ ਕੋਈ ਹੋਰ ਫਸਲ ਗੱਡੀ ਆ ਇੱਥੋਂ ਤਾਂ ਨਹੀਂ ਠੀਕ ਤਰ੍ਹਾਂ ਨਜ਼ਰ ਆ ਰਹੀ ਇਹ ਉਹ ਸੱਦਿਆ ਸੀ ਉਹਨੂੰ ਕੀ ਕਹਿੰਦੇ ਨੇ ਜਵਾਰ ਜਵਾਰ ਚਰੀ ਵੀ ਸੱਦੇ ਨੇ ਜਵਾਰ ਵੀ ਸੱਦੇ ਨੇ ਮੱਝਾਂ ਨੂੰ ਚਾਰਾ ਹੁੰਦਾ ਹੁੰਦਾ ਮੱਝਾਂ ਦਾ ਉਹ ਇੱਥੇ ਮੈਨੂੰ ਲੱਗਦਾ ਉਹਨਾਂ ਨੇ ਗੱਡਿਆ ਹੋਣਾ ਹੈਗਾ ਬਾਕੀ ਉਹ ਦੂਰ ਦੂਰ ਤੱਕ ਗੰਦਮ ਦੀ ਕਟਾਈ ਹੋਈ ਪਈ ਆ ਕੋਈ ਹਾਲੇ ਤਾਂ ਕਿਸੇ ਨੇ ਨਹੀਂ ਗਾਈ ਇਹਨਾਂ ਨੂੰ ਛੱਡ ਕੇ ਬਾਕੀ ਉਹ ਜਿਹੜੀ ਹੈ ਉਹਨਾਂ ਦੀ ਸਾਰੀ ਗੰਦਮ ਉਹ ਉੱਪਰ ਇਕੱਠੀ ਹੋਈ ਪਈ ਸਾਹਮਣੇ ਵੀ ਉਹ ਵੇਖੋ ਕਿੰਨੀ ਜ਼ਿਆਦਾ ਗੰਦਮ ਪਈ ਇੱਧਰ ਓਡਰ 'ਤੇ ਵੀ ਤੋੜ ਤੱਕ ਲੰਮੀਆਂ ਲਾਈਨਾਂ ਨੇ ਗੀਆਂ ਉਹ ਵੇਖੋ ਦੂਰ ਦੂਰ ਤੱਕ ਅੱਗੇ ਅੱਗੇ ਤੱਕ ਤੋੜ ਤੱਕ ਗੱਡੇ ਵੱਜੇ ਪਏ ਨੇ ਗੇ ਕਿਸੇ ਨੇ ਹਾਲੇ ਤੱਕ ਨਹੀਂ ਗਾਈ ਅਤੇ ਮਾਸ਼ਾਅੱਲਾ ਛੱਤ ਜਿਹੜੀ ਹੈਗੀ ਚੋਣ ਸਾਫ਼ ਸੁਥਰੀ ਤਾਂ ਪਈ ਹੈਗੀ ਲੇਕਿਨ ਮੈਨੂੰ ਡਰ ਰਹਿੰਦਾ ਹੀ ਰਹਿੰਦਾ ਹੈਗਾ ਕਿ ਇੱਥੇ ਨਾ ਮੈਂ ਸੀਮੈਂਟ ਪਾ ਲੈਂਦਾ ਤਾਂ ਅੱਛਾ ਰਹਿ ਜਾਵਾਂ ਸੋ ਨਾ ਥੱਲੇ ਬਹਿ ਨਾ ਜਾਵੇ ਛੱਤ ਬਾਕੀ ਫਰੰਟ ਸਾਈਡ ਦਾ ਵਿਊ ਦੇਖੋ ਮਾਸ਼ਾਅੱਲਾ ਕਿੰਨਾ ਪਿਆਰਾ ਹੈਗਾ ਬੜੇ ਦਿਨ ਹੋ ਗਏ ਤੁਹਾਨੂੰ ਦਿਖਾਇਆ ਨਹੀਂ ਆ ਗਿਆ ਅਤੇ ਇਹ ਇਹਨਾਂ ਗਾਰਾਂ ਲੈਣੇ ਇਹਨਾਂ ਪਿੱਛੇ ਮੱਝਾਂ ਰੱਖੀਆਂ ਹੋਈਆਂ ਨੇ ਅੱਗੇ ਇਹਨਾਂ ਦਾ ਘਰ ਹੈਗਾ ਇੱਥੇ ਬੈਕ ਸਾਈਡ 'ਤੇ ਰਾਤ ਨੂੰ ਬੰਨ ਦਿੰਦੇ ਨੇ ਇੱਕ ਬੰਦਾ ਕੋਰਸ ਹੋ ਜਾਂਦਾ ਕੋਈ ਚੋਰੀ ਚਕਾਰੀ ਦਾ ਇੱਥੇ ਡਰ ਨਹੀਂ ਹੁੰਦਾ ਹੈਗਾ ਇਹਨਾਂ ਨੂੰ ਮਾਸ਼ਾਅੱਲਾ ਮੱਝਾਂ ਜਿਹੜੀਆਂ ਪਿੱਛੇ 10 ਕਮਰਲੇ ਜ਼ਮੀਨ ਲਈ ਹੁੰਦੇ ਰੱਖੀ ਮਾਸ਼ਾਅੱਲਾ ਤਾਲਾ ਅਸੀਂ ਵੀ ਨਾ ਘਰ ਦੇ ਵਿੱਚ ਕੋਈ ਨਾ ਕੋਈ ਚੀਜ਼ ਰੱਖਾਂਗੇ ਜਾਂ ਬੱਕਰੀਆਂ 'ਤੇ ਜਾਂ ਫਿਰ ਮੱਝ ਵਗੈਰਾ ਰੱਖ ਲਵਾਂਗੇ ਮੱਝ ਰੱਖ ਲਈ ਤਾਂ ਫਿਰ ਦੁੱਧ ਦੀ ਘਰ ਦੀ ਜਿਹੜੀ ਟੈਨਸ਼ਨ ਹੈ ਦੂਰ ਹੋਈ ਰਹੇਗੀ ਕਿਉਂਕਿ ਸੁਬਹਾ ਸੁਬਹਾ ਫਸਟ ਟਾਈਮ ਸਾਨੂੰ ਦੁੱਧ ਹੀ ਨਹੀਂ ਕਿਧਰ ਉੱਥੋਂ ਮਿਲਦਾ ਹੈਗਾ ਕਾਹਵਾ ਵਗੈਰਾ ਪਕਾਉਣਾ ਕਿਉਂਕਿ ਸਾਰਿਆਂ ਨੇ ਦੁੱਧ ਹੀ ਨੂੰ ਦੁੱਧ ਲਾਇਆ ਹੋਇਆ ਹੈਗਾ ਜਾਂ ਫਿਰ ਬੱਕਰੀਆਂ ਲੈ ਲਵਾਂ ਬੱਕਰੀਆਂ ਦਾ ਦੁੱਧ ਵੀ ਅੱਛਾ ਹੁੰਦਾ ਹੈਗਾ ਅਤੇ ਅਗਰ ਬੱਕਰੀਆਂ ਵੀ ਲੈ ਪਏ ਤਾਂ ਨਹੀਂ ਤਾਂ ਫਿਰ ਗਾਂ ਲੈ ਲਵਾਂਗੇ ਉਹ ਨਾ ਜਿਸ ਤਰ੍ਹਾਂ ਬਣੀ ਹੋਈ ਵਾਸ਼ਰੂਮ ਇਸ ਜਿੰਨਾ ਹੁੰਦਾ ਬਣਾਵਾਂਗੇ ਛੋਟਾ ਜਿਹਾ ਘਰ ਹੈ ਇੱਥੇ ਪਾਰਕ ਦੇ ਨਾਲ ਵੀ VIP ਹੈ
ਤੇ ਉੱਥੇ ਰੱਖਾਂਗੇ ਇੱਕ ਵਾਰੀ ਗਾਰਜ ਵਗੈਰਾ ਜਿਹੜਾ ਅੱਛੀ ਤਰ੍ਹਾਂ ਮੰਨ ਲਵੇ ਅਗਰ ਗਾਰਜ ਤੋਂ ਥੋੜ੍ਹਾ ਹਾਲਾਤ ਤੋਂ ਉਦੋਂ ਮੇਰੇ ਭੈਣ ਭਾਈ ਜੇ ਤੁਸੀਂ ਤੁਸੀਂ ਸਪੋਰਟ ਕੀਤੀ ਕਰੋ ਅਗਰ ਮੈਂ ਥੋੜ੍ਹਾ ਕਾਮਯਾਬ ਹੋ ਗਿਆ ਇਨਸ਼ਾਅੱਲਾ ਤਾਲਾ ਆਪਾਂ ਇੱਕ ਦੋ ਨਹੀਂ 10-12 ਮੱਝਾਂ ਲੈ ਕੇ ਪਤਾ ਰੱਖ ਲਈਏ ਉੱਥੇ ਫਰੰਟ ਸਾਈਡ ਤੋਂ ਰੱਖਾਂਗੇ ਉਹ ਤੋਂ ਮੈਂ ਸੋਚਿਆ ਹੈ ਨਾ ਜੇ ਚਾਚੂ ਜਾਣ ਦੀ ਆ ਪੋਏ ਅੱਗੇ ਲੈ ਕੇ ਅਸੀਂ ਕਰਦੇ ਨੇ ਠੇਕੇ 'ਤੇ ਇਹਨੇ ਵੇਚਣੀ ਹੈਗੀ ਅਤੇ ਇਹਦੇ ਕੋਲ ਲੈ ਲਵਾਂਗੇ ਇਹਨੇ ਪਤਾ ਨਹੀਂ ਕਿੰਨੇ ਦਾ 20,000 ਕਿ 30,000 ਦਾ ਮਰਲਾ ਕਹੀ ਸੀਗੀ ਅੱਬੂ ਜਾਨ ਨੂੰ ਕਹਿੰਦੇ ਅੱਬੂ ਜਾਨ ਨੇ ਪੁੱਛਿਆ ਸੀ ਨਾ ਕਿ ਇੱਥੋਂ ਪੋਏ ਕੀ ਰੇਟ ਵੇਚਣੀ ਹੈਗੀ ਅੱਬੂ ਜਾਨ ਨੇ ਕਿਹਾ ਸਸਤੀ ਹੈਗੀ ਤੈਨੂੰ ਆਹਿਸਤਾ ਆਹਿਸਤਾ ਪੈਸੇ ਦਿੰਦੇ ਰਹਾਂਗੇ ਅਤੇ ਇਹਨੂੰ ਸਾਰੀ ਲੈ ਲਵਾਂਗੇ ਉਹਨੇ ਕਿਹਾ ਮੈਂ ਇੱਥੇ ਨਾ ਅਸਲ 'ਤੇ ਘਰਾਂ ਵਾਲਿਆਂ ਨੂੰ ਵੇਚਣੀ ਹੈਗੀ 10-10 ਮਰਲੇ 30,000 ਰੁਪਏ ਮਰਲਾ ਦੇ ਹਿਸਾਬ ਨਾਲ ਇੱਥੋਂ ਅਤੇ ਫਿਰ ਵੀ ਸਸਤੀ ਪੈ ਜਾਣੀ ਹੈਗੀ ਅਗਰ ਸ਼ਹਿਰਾਂ ਵਗੈਰਾ 'ਚ ਲਈਓ ਜਿੱਥੋਂ ਦਾਦਾ ਜਾਨ ਨੇ ਲਈ ਹੈਗੀ ਉੱਥੇ ਤਕਰੀਬਨ ਹੁਣ ਜਿਹੜਾ ਰੇਟ ਹੈਗਾ 2,83,000 ਰੁਪਇਆ ਹੋ ਗਿਆ ਇੱਕ ਮਰਲੇ ਦਾ ਅਤੇ ਇੱਥੇ ਮਰਲੇ ਦਾ ਕੀ ਰੇਟ ਹੈ ਜੀ ਸਿਰਫ 30,000 ਰੁਪਇਆ ਸਸਤੀ ਪੈਣ ਦੀ ਇੱਥੇ ਫਰਕ ਵੀ ਨਹੀਂ ਹੈਗਾ ਸ਼ਹਿਰ ਦਾ ਤਕਰੀਬਨ 2 ਕਿਲੋਮੀਟਰ ਹੈਗਾ ਅਤੇ ਹਰਿਆਲੀ ਵੀ ਇੱਥੇ ਖੂਬਸੂਰਤੀ ਵੀ ਹੈਗੀ ਇੱਥੋਂ ਦਾ ਮਾਹੌਲ ਉੱਥੇ ਕਿੱਥੇ ਲੱਭਣਾ ਹੈਗਾ ਅਤੇ ਇਨਸ਼ਾਅੱਲਾ ਤਾਲਾ ਥੋੜ੍ਹੇ ਜਿਹੇ ਪੈਸੇ ਆਉਂਦੇ ਨਾ ਕਿੱਧਰੋਂ ਉੱਥੋਂ ਸਾਹਮਣੇ ਇੱਕ ਜ਼ਮੀਨ ਲੈ ਕੇ ਉੱਥੇ ਫਿਰ ਕੋਈ ਨਾ ਕੋਈ ਚੀਜ਼ ਰੱਖਾਂਗੇ ਇੱਕ ਵਾਰੀ ਘਰ ਜਿਹੜਾ ਹੈਗਾ ਬਣਾ ਲਈਏ VIP ਜਾਂ ਘਰ ਜਦੋਂ ਬਣ ਗਏ ਉਸ ਤੋਂ ਬਾਅਦ ਬਾਕੀ ਸਾਰੇ ਕੰਮ ਲੱਗੇ ਅਤੇ ਉਦੋਂ ਮੇਰੇ ਭੈਣ ਭਾਈ ਸਪੋਰਟ ਮੇਰੇ ਨਾਲ ਰਹੀ ਅਤੇ ਇਹ ਕੰਮ ਜਲਦੀ ਵੀ ਹੋ ਸਕਦੇ ਹਨ ਤੁਸੀਂ ਡੇਲੀ ਵੀਡੀਓ ਵਾਚ ਕੀਤੀ ਕਰੋ ਅੱਗੇ ਕਿਸੇ ਹੋਰ ਦਾ ਮੋਬਾਈਲ ਫੜ ਕੇ ਜਾਂ ਵੈਸੇ ਦੋਸਤਾਂ ਵਾਲੇ ਸੈਂਡ ਕਰਤੀ ਕਿ ਵੀਡੀਓ ਲਾਜ਼ਮੀ ਵਾਚ ਕਰਨੀ ਜਿਵੇਂ ਮੈਂ ਵੀਡੀਓ ਅਪਲੋਡ ਕਰਨਾ ਨਾ ਫੌਰਨ ਤੁਸੀਂ ਵਾਚ ਕੀਤੀ ਕਰੋ ਕਿ ਥੋੜ੍ਹਾ ਜਿਹਾ ਉਹਦਾ ਇੰਪਰੈਸ਼ਨ ਬਣੇ ਫਿਰ ਯੂਟਿਊਬ ਖੁਦ ਬਖੁਦ ਅੱਗੇ ਰਿਕਮੈਂਡ ਕਰਦਾ ਹੈਗਾ ਜਿਵੇਂ ਹੀ ਮੈਂ ਵੀਡੀਓ ਅਪਲੋਡ ਕਰਾਂ ਫੌਰਨ ਉਹਨੂੰ ਕਲਿੱਕ ਕੀਤਾ ਅਤੇ ਚਲਾ ਲਿਆ ਉਸ ਤੋਂ ਬਾਅਦ ਫਿਰ ਉਹ ਖੁਦ ਬਖੁਦ ਰਿਕਮੈਂਡ ਹੁੰਦੀ ਹੁਣ ਮੇਰੇ ਭੈਣ ਭਾਈ ਮੇਰੇ ਬੜੀ ਕੋਸ਼ਿਸ਼ ਕਰਦੇ ਨੇਗੇ ਕਿ ਅਸਮ ਜਿਹਾ ਚੈਨਲ ਕਾਮਯਾਬ ਹੋਵੇ ਸਾਡੀ ਵੀਡੀਓ ਵਾਚ ਕਰਨ ਲੇਕਿਨ ਤੁਸੀਂ ਫਿਰ ਥੋੜ੍ਹੇ ਲੇਟ ਕਰ ਦਿੰਦੇ ਜਿਵੇਂ ਮੇਰੀ ਵੀਡੀਓ ਆਵੇ 10 ਮਿੰਟਾਂ ਦੇ ਵਿੱਚ 30 ਮਿੰਟਾਂ ਤੋਂ ਪਹਿਲੇ ਨਾ ਉਹਨੂੰ ਵਾਚ ਕਰ ਲਿਆ ਕਰੋ ਕਿਉਂਕਿ ਉਹਦਾ ਅੱਛਾ ਇੰਪਰੈਸ਼ਨ ਬਣ ਜਾਵੇ ਬਾਕੀ ਹੁਣ ਫਿਰ ਚੱਲਣਾ ਹੈਗਾ ਥੱਲੇ ਗਵਾਂਢੀ ਗਵਾਂਢੀ ਵੇਖ ਰਹੇ ਨੇ ਉੱਥੇ ਖਲੋ ਕੇ ਕਿਆ ਸਰ ਉੱਥੇ ਕੀ ਕਰਦਾ ਫਿਰ ਤਾਂ ਵਾਰ ਵਾਰ ਕੈਮਰਾ ਬਣਾ ਰਹੇ ਇੱਥੋਂ ਲਵੀਏ ਇੱਕ ਤਾਂ ਡਰ ਹੀ ਲੱਗਦਾ ਹੈਗਾ ਬਰੀਕ ਦੀ ਕੱਦ ਥੱਲੇ ਜੀ ਮੈਂ ਆ ਗਿਆ ਹੈਗਾ ਬਾਕੀ ਵੀਡੀਓ ਮੈਂ ਸੋਚ ਰਿਹਾ ਹੈਗਾ ਖਤਮ ਹੀ ਕਰ ਦਿਆਂ ਕਿਉਂਕਿ ਅੱਗੇ ਫਿਰ ਨਵਾਂ ਵਿਲਾਗ ਸਟਾਰਟ ਕਰਾਂਗੇ ਕਿ ਹੋ ਸਕਿਆ ਤਾਂ ਪਹਿਲੇ ਇਹ ਵਿਲਾਗ ਲਾਜ਼ਮੀ ਅਪਲੋਡ ਕਰਨਾ ਕਿਉਂਕਿ ਅੱਜ ਮੇਰੇ ਕੋਲ ਵਿਲਾਗ ਨਹੀਂ ਸੀਗਾ ਅਪਲੋਡ ਕਰਨ ਨੂੰ ਅੱਜ ਜਿਹਾ ਵਿਲਾਗ ਹੁੰਦਾ ਤਾਂ ਖਤਮ ਤੁਹਾਨੂੰ ਅੱਛਾ ਲੱਗੇ ਲਾਜ਼ਮੀ ਚੈਨਲ ਸਬਸਕ੍ਰਾਈਬ ਕਰਨਾ ਵੀਡੀਓ ਨੂੰ ਲਾਈਕ ਕਰਨਾ ਕਿ ਦੋਸਤਾਂ ਸ਼ੇਅਰ ਕਰਨਾ ਖੁਦਾ ਹਾਫਿਜ਼।